सतनाम श्री वाहे गुरु साहिब जी। सतनाम श्री वाहे गुरु साहिब जी। गुरमुख सिंह निज छड़ तोरा सिंह जी लयो चढ़ाए। भाई गुरमुख सिंह गड़वाई ने देखिया बाबा जी का घोड़ा नहीं तुरदा, उन्हें अपने घोड़े नू बाबा जी दे हवाले कर दिता। आप घोड़े तो उतर गया ते अपना घोड़ा जस्सा सिंह नू दे दिता कि बाबा जी तुसी चढ़ जाओ इहदे उत्ते। लड़त पीड़त खड़ तो तुरत जोखो सिर निज खा। जस्सा सिंह लड़दा पिड़दा बड़िया जोखम सिर ते उठांदा होया, बड़े भारी मुसीबतां नाल टाकरा करदा होया अगे वधन लग्या। चौपाई जस्सा सिंह खाए बाई खाए। भाई रतन सिंह जी कहंदे जस्सा सिंह नू बाई जख्म लगे सन, एक शरीर दे उत्ते बाई जख्म तलवारां दे गोलियां दे तीरां दे वजे होण, ते ओ सूरमा घोड़े दी काठी ते खड़ के फिर भी लड़दा होवे, किड्डा क हौसला होवेगा उस मर्द दलेर दा। श्री कलगीधर पातशाह दे खंडे बाटे दे अमर दी बरकत सी बाबा जस्सा सिंह जी आलूवालिया। और साध संगत जी उन्हां नू बड़ियां महान पावन पवित्र आत्मावां दा थापड़ा मिलिया सी। जस्सा सिंह 5 साल दा सी जदों उहदे पिता जी गुजर गए सन, सरदार बदर सिंह जी। ते उहनां दी मां अपने भरा वाघ सिंह हलोवालिए नू कहण लगी कि मेरे पुत्तर दा हुण की बनेगा। वाघ सिंह हलोवालिया अपने भाणजे नू जस्सा सिंह नू लै के साध संगत जी दिल्ली चला गया माता जी दे चरणां विच। पूजनीक माता सुंदरी जी कलगीधर पातशाह दे महल दिल्ली रिहा करदे सन, ते 5 साल दा बच्चा माता जी दे कोल पढ़ने पा दिता। जस्सा सिंह उत्थे पढ़न लगा, माता जी ने आप गुरमुखी अक्षरां तों लै के श्री गुरु ग्रंथ साहिब जी दी बाणी, दसम दी बाणी, भाई गुरदास दी बाणी, जिन्ना भी सिख लिटरेचर सी माता सुंदरी जी ने आप उस बच्चे नूं पढ़ाया। फिर इहदे नाल नाल उहनूं स्कूली विद्या जिहड़ी उस वेले दिल्ली च उच्च पाए दी विद्या मदरसियां विच पढ़ाई जांदी सी, उर्दू फारसी अते राजनीति दी पढ़ाई जस्सा सिंह नूं दिल्ली पढ़ाया। जदों 16-17 साल दा इह गभरू हो गया तां इस नूं जथेदार नवाब कपूर सिंह जी दे कोल दल खालसे च भेज दिता। और बाबा जस कपूर सिंह नूं माता जी ने हुक्म भेजिया कि इह साडा पुत्तरां दी तरां पुत्तर पालिया होया, इह पंथ दा होनहार नौजवान है, तुसीं इस नौजवान दी पालना करो। बाबा कपूर सिंह जी दे घर पुत्तर नहीं सी, भाव गृहस्थी भी नहीं सन, उन्हां ने जस्सा सिंह नूं पुत्तर बना के पालिया। और इहदी पहली ड्यूटी लगी सी घोड़ियां नूं दाणा वंडण दी, घोड़ियां नूं दाणा वंडिया करदा सी। खालसे दे पंथ दे विच जिन्ने भी घोड़े हुंदे सन उहनां नूं दुपहर तों बाद दाणा वंडण दी ड्यूटी सी जस्सा सिंह दी। इह घोड़ियां नूं जिन्ना जिन्ना दाणा रोज़ वंडणा हुंदा सी बाटियां 'च पा पा के देई जांदा सी। इहदी बोली सी दिल्ली 'च रहिण करके हमको तुमको करके बोलदा सी, क्योंकि उत्थे ही 5 साल दा चला गया सी ते उर्दू ज़्यादा बोलदा सी, हमको तुमको इस तरह वो उर्दू दे बोलदा सी। ते माझे दे सिंह जिहड़े सन उन्होंने इहदी छेड़ पा ली हम की तुम की, ना ही पा दिता। जस्सा सिंह नूं जदों भी उन्होंने कोई बुलाना हम की तुम की करके ते उहनूं गुस्सा लगना। एक दिन रोंदा रोंदा बाबे कपूर सिंह नवाब दे कोल चला गया, कहण लगा हम ते दाणा वंडत नाहीं, हम ते दाणा नहीं वंडिया जांदा। वो कहिंदे पुत्तर क्यों नहीं दाणा वंडदा, खालसे दी सेवा पंथ दी सेवा है, घोड़िया नूं दाणा वंड। कहिंदा नहीं सिंह मैनू हम की तुम की करके छेड़दे हाँ। बाबा कपूर सिंह जी कहण लगे पुत्तर मैं इन्हां सिंघां दे घोड़ियां दी लिद चुकदा सी, मैनूं इन्हां ने नवाब बना दिता है, तूं तां इन्हां दे घोड़िया नूं दाणा वंडदा तैनूं बादशाह बना देणगे। सो खालसा जी जदों उह सिंघां ने बचन सुनिया, जिन्हें भी सिंह उत्थे सुन रहे सन उन्होंने बाबा कपूर सिंह जी का वचन पल्ले बन लिया। कहन लगे जिन्ना चिर दिल्ली के तखत ते असी जस्सा सिंह नूं नहीं बिठावांगे दम नहीं लवांगे साह नहीं लवांगे। सो खालसा जी सिंह लड़दे रहे जूझते रहे, एक टाइम आया कि दिल्ली के तखत ते लाल किले ते बाबा जस्सा सिंह जी सुल्तानुल कौम नूं बिठा के बाबा बघेल सिंह जी करोड़ सिंह या नाल होर बहुत सारे मुखी सिंघां ने लाल किले के केसरी निशान साहब चला दिते सन। कहण दा भाव है कि सिंघां ने गुरु के प्यारे पंथ खालसे ने
ਬਾਬਾ ਜੱਸਾ ਸਿੰਘ ਦਾ ਸਤਮਾਨ ਜੋ ਕੀਤਾ ਉਹ ਵੀ ਉਹਨੂੰ ਪਾਲਣ ਵਾਲੇ ਸਨ, ਬੜੇ ਭਜਨੀਕ ਸਨ, ਸੂਰਬੀਰ ਯੋਧੇ ਸਨ ਔਰ ਬਾਣੀ ਦੇ ਰਸੀਏ ਸਨ। ਜੰਗ ਦੇ ਮੈਦਾਨ 'ਚ ਕਦੀ ਢਿੱਲ ਨਹੀਂ ਦਿਖਾਈ ਜੱਸਾ ਸਿੰਘ ਨੇ। ਇੱਕ ਵਾਰੀ ਅਹਿਮਦ ਸ਼ਾਹ ਅਬਦਾਲੀ ਨੇ ਚਿੱਠੀ ਲਿਖੀ ਸੀ, ਉਹ ਚਿੱਠੀ ਦੇ ਵਿੱਚ ਅਬਦਾਲੀ ਨੇ ਕਿਹਾ ਸੀ ਕਿ ਜੱਸਾ ਸਿੰਘ ਜੀ, ਆਪਾਂ ਰੋਜ਼ ਆਪਸ 'ਚ ਲੜਦੇ ਰਹਿੰਦੇ ਹਾਂ, ਮੈਂ ਚਾਹੁੰਦੇ ਆਪਾਂ ਬਹਿ ਕੇ ਗੱਲ ਕਰ ਲਈਏ, ਮੁਲਾਕਾਤ ਹੋ ਜਾਵੇ ਤੁਹਾਡੀ ਸਾਡੀ। ਜੱਸਾ ਸਿੰਘ ਨੇ ਉਹਦਾ ਜਵਾਬ ਲਿਖਿਆ ਸੀਗਾ, ਉਹ ਕਿਤੇ ਭਾਈ ਪ੍ਰੋਫੈਸਰ ਪਿਆਰਾ ਸਿੰਘ ਜੀ ਪਦਮ ਨੇ ਛਾਪੀ ਚਿੱਠੀ, ਦਾਸ ਨੇ ਬਹੁਤ ਸਾਲ ਹੋ ਗਏ ਪਹਿਲਾਂ ਪੜ੍ਹੀ ਸੀ, ਇੱਕ ਦੋ ਲੈਣਾ ਮੈਨੂੰ ਉਹਦੀ ਯਾਦ ਨੇ। ਉਹਦੇ ਵਿੱਚ ਜੱਸਾ ਸਿੰਘ ਲਿਖਦੇ ਹੈ ਅਬਦਾਲੀ ਨੂੰ, ਮੁਲਾਕਾਤ ਹਮਾਰੀ ਵਾ ਤੁਮਾਰੀ, ਉਰਦੂ ਭਾਸ਼ਾ 'ਚ ਵਾ ਕਹਿੰਦੇ, ਮੁਲਾਕਾਤ ਹਮਾਰੀ ਵਾ ਤੁਮਾਰੀ ਜੰਗ ਕੇ ਮੈਦਾਨ ਮੇ ਹੋਵੇਗੀ, ਵਹਾਂ ਜੋ ਸ਼ਸਤਰ ਚਲੇਂਗੇ ਉਹ ਬਾਤਾਂ ਹੋਵੇਗੀਆਂ। ਯਾਨੀ ਕਿ ਸਿੰਘਾਂ ਦਾ ਜਿਹੜਾ ਜਾਹੋ ਜਲਾਲ ਸੀਗਾ ਉਹ ਅਬਦਾਲੀ ਨੂੰ ਦਿਖਾ ਦਿੰਦਾ ਸੀ ਜੱਸਾ ਸਿੰਘ। ਅੱਜ ਅਬਦਾਲੀ ਦੇ ਨਾਲ ਜੂਝ ਰਿਹਾ ਹੈ ਅਤੇ ਕਹਿੰਦੇ ਘੋੜਾ ਜ਼ਖਮੀ ਹੋ ਗਿਆ ਅਤੇ ਆਪ ਦੂਸਰੇ ਘੋੜੇ 'ਤੇ ਸਵਾਰ ਹੋ ਕੇ ਯੁੱਧ ਕਰਨ ਲੱਗਾ। ਧੋਬੀ ਸਿੰਘ ਜੀ ਲੜਤੋਂ ਜਾਏ, ਧੋਬੀ ਸਿੰਘ ਜੀ ਬਾਬਾ ਜੱਸਾ ਸਿੰਘ ਜੀ ਲੜੀ ਜਾਂਦੇ ਆ, ਜੂਝੀ ਜਾਂਦੇ, 22 ਜ਼ਖਮ ਲੱਗਣ ਦੇ ਬਾਵਜੂਦ ਵੀ ਆਪ ਦਾ ਹੌਂਸਲਾ ਨਹੀਂ ਟੱਠਾ। ਜੱਸਾ ਸਿੰਘ ਜਬ ਜ਼ਖਮੀ ਸੁਣਿਓ, ਜਦੋਂ ਬਾਬਾ ਜੱਸਾ ਸਿੰਘ ਜੀ ਨੂੰ ਜ਼ਖਮੀ ਹੋਇਆ ਸੁਣਿਆ, ਸਭ ਸਿਰਦਾਰਨ ਸੋਨਾ ਸਿਰ ਤੁਣਿਓ, ਤਾਂ ਸਾਰੇ ਸਿੰਘਾਂ ਨੂੰ ਇਸ ਗੱਲ ਦੀ ਬੜੀ ਚਿੰਤਾ ਹੋਈ। ਪਿਛਲਿਆਂ ਨੇ ਜਾ ਕੇ ਦੱਸਿਆ ਅਗਲਿਆਂ ਨੂੰ ਕਿ ਸਿੰਘ ਸਾਹਿਬ ਜੱਸਾ ਸਿੰਘ ਜੀ ਬਹੁਤ ਜ਼ਿਆਦਾ ਜ਼ਖਮੀ ਹੋ ਗਏ ਆ, ਸਰੀਰ ਦੇ ਵਿੱਚ 22 ਜ਼ਖਮ ਲੱਗੇ, ਖੂਨ ਨੁਚੜ ਰਿਹਾ ਹੈ, ਕੱਪੜੇ ਲਹੂ ਨਾਲ ਭਿੱਜ ਚੁੱਕੇ ਹਨ ਅਤੇ ਘੋੜਾ ਵੀ ਉਹਨਾਂ ਦਾ ਜੰਗ ਦੇ ਵਿੱਚ ਨਕਾਰਾ ਹੋ ਗਿਆ ਹੈ। ਤਾਂ ਅਗਲੇ ਸਰਦਾਰਾਂ ਨੂੰ ਬੜੀ ਚਿੰਤਾ ਹੋਈ, ਵਿੱਚ ਥੰਨੇ ਸਭ ਯਾਨ ਖਲੋਏ, ਤਾਂ ਸਾਰੇ ਜਥੇਦਾਰ ਪਿਛਾਂ ਮੁੜ ਕੇ ਬਾਬਾ ਜੱਸਾ ਸਿੰਘ ਦੇ ਆਲੇ ਦੁਆਲੇ ਖਲੋ ਗਏ ਕਿ ਜੱਸਾ ਸਿੰਘ ਨੂੰ ਕੁਝ ਨਾ ਹੋਵੇ, ਜੇ ਕੌਮ ਦਾ ਇਸ ਬਾਦਸ਼ਾਹ ਜਿਉਂਦਾ ਰਹੇਗਾ ਤੇ ਅਸੀਂ ਅਬਦਾਲੀ ਦੇ ਨਾਲ ਫਿਰ ਵੀ ਲੋਹਾ ਲੈ ਲਵਾਂਗੇ। ਭੰਗੀ ਘਣੀਏ ਰਾਮ ਗੜੀਏ ਜੋਏ, ਥੰਨਾ ਬੰਨ ਕੇ ਖਲੋ ਗਏ। ਭੰਗੀ, ਭੰਗੀਆਂ ਦੀ ਮਿਸਲ ਸੀ ਹਰੀ ਸਿੰਘ ਭੰਗੀ ਹੋਇਆ, ਪੰਜਵੜ ਪਿੰਡ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਤਰਨ ਤਾਰਨ ਸਾਹਿਬ ਝਬਾਲ ਦੇ ਲਾਗੇ ਪਿੰਡ ਹੈ ਪੰਜਵੜ, ਉੱਥੋਂ ਦਾ ਸੀ ਹਰੀ ਸਿੰਘ ਭੰਗੀ ਅਤੇ ਰਾਮਗੜੀਆ ਜੱਸਾ ਸਿੰਘ ਅਤੇ ਇਸੇ ਤਰ੍ਹਾਂ ਘਨੱਈਆ ਜੈ ਸਿੰਘ। ਹਾਂਜੀ, ਨਕਈ ਨਿਸ਼ਾਨ ਜੀ ਡੱਲੇ ਵਾਲ, ਔਰ ਨਕਈ ਨਕਮ ਦੇਸ਼ ਹੈ ਪਰਾਂ, ਪਾਕਿਸਤਾਨ ਤੋਂ ਪਰਲੇ ਲਾਹੌਰ ਤੋਂ ਪਰਾਂ, ਉੱਥੋਂ ਦੇ ਨਕਈ ਸਨ ਅਤੇ ਨਿਸ਼ਾਨਚੀ ਦੀ ਮਿਸਲ ਇਹ ਜ਼ਿਲ੍ਹਾ ਅੰਬਾਲੇ ਦੇ ਵਿੱਚ ਨਿਸ਼ਾਨਚੀਆਂ ਦਾ ਰਾਜ ਹੋਇਆ, ਨਿਸ਼ਾਨਚੀ ਦਸੌਂਦਾ ਸਿੰਘ ਅਤੇ ਡੱਲੇ ਵਾਲੀ ਆ ਤਾਰਾ ਸਿੰਘ। ਹਾਂਜੀ, ਕਪੂਰ ਸਿੰਘ ਉਹ ਆਲੂ ਜੋ ਵਾਲ, ਕਪੂਰ ਸਿੰਘ ਜਥੇਦਾਰ ਅਤੇ ਆਲੂ ਵਾਲੀਆਂ ਦੀ ਮਿਸਲ। ਸ਼ੁਕਰ ਚੱਕੀਏ ਸ਼ਾਮ ਸਿੰਘੀਏ ਸਾਰੇ, ਸ਼ੁਕਰ ਚੱਕੀਏ, ਸ਼ੁਕਰ ਚੱਕੀਏ ਕਿਹੜੇ ਸਨ, ਜਿਹੜੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਾਦੇ ਸਰਦਾਰ ਚੜ੍ਹਤ ਸਿੰਘ ਜੀ, ਅਤੇ ਇਸੇ ਤਰ੍ਹਾਂ ਸ਼ਾਮ ਸਿੰਘੀਏ ਕਰੋੜਾ ਸਿੰਘ ਦੀ ਮਿਸਲ ਜਿਹਨੂੰ ਕਹਿੰਦੇ ਆ, ਵੱਡਾ ਸ਼ਾਮ ਸਿੰਘ ਸੀ, ਛੋਟਾ ਕਰੋੜਾ ਸਿੰਘ ਸੀ, ਅਤੇ ਕਰੋੜਾ ਸਿੰਘ ਦੀ ਅਗਲੀ ਪੀੜ੍ਹੀ ਦੇ ਵਿੱਚ ਬਘੇਲ ਸਿੰਘ ਹੋਇਆ, ਜਿਹਨੇ ਦਿੱਲੀ ਦੇ ਲਾਲ ਕਿਲ੍ਹੇ 'ਤੇ ਨਿਸ਼ਾਨ ਸਾਹਿਬ ਚਲਾਉਣ ਵਿੱਚ ਮੁੱਖ ਰੋਲ ਅਦਾ ਕੀਤਾ ਹੈ। ਹਾਂਜੀ, ਸ਼ਹੀਦ ਨਿਹੰਗ ਉਹ ਗੁਰੂ ਪਿਆਰੇ, ਨਿਹੰਗਾਂ ਸਿੰਘਾਂ ਦੀ ਮਿਸਲ ਬਾਬਾ ਦੀਪ ਸਿੰਘ ਜੀ, ਸ਼ਹੀਦਾਂ ਦੀ ਮਿਸਲ ਜਿਹਨੂੰ ਕਹਿੰਦੇ ਦਮਦਮੇ ਸਾਹਿਬ ਵਾਲੇ, ਇਸੇ ਤਰ੍ਹਾਂ ਹੋਰ ਵੀ ਗੁਰੂ ਦੀਆਂ ਪਿਆਰੀਆਂ ਫੌਜਾਂ ਲੜ ਰਹੀਆਂ ਸਨ। ਅੰਮ੍ਰਿਤਸਰੀਏ ਔਰ ਪੁਰੀਓ ਆਨੰਦ, ਅੰਮ੍ਰਿਤਸਰੀਏ ਪਰਮ ਸਿੰਘ ਧਰਮ ਸਿੰਘ ਖੱਤਰੀਆਂ ਦੀ ਮਿਸਲ ਸੀਗੀ ਅਤੇ ਅਨੰਦਪੁਰ ਦੇ ਸੋਢੀ, ਅਨੰਦਪੁਰ ਸਾਹਿਬ ਜੀ ਗੁਰੂ ਸਾਹਿਬ ਮਹਾਰਾਜ ਦਸਵੇਂ ਪਾਤਸ਼ਾਹ ਜੀ ਜਦੋਂ ਚਲੇ ਗਏ ਸਨ ਤਾਂ ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਦੇ ਵੱਡੇ ਭਰਾ ਬਾਬਾ ਸੂਰਜਮੱਲ ਦੇ ਪੋਤਰੇ ਗੁਲਾਬ ਸਿੰਘ ਅਤੇ ਸ਼ਾਮ ਸਿੰਘ ਨੇ ਉੱਥੇ ਸੇਵਾ ਸੰਭਾਲ ਲਈ ਸੀ ਅਤੇ ਸ਼ਾਮ ਸਿੰਘ ਦਾ ਪਰਿਵਾਰ ਜੋ ਅੱਗੇ ਚੱਲਿਆ ਉਹਨੂੰ ਸੋਢੀ ਅਨੰਦਪੁਰੀਏ ਕਹਿੰਦੇ ਹਨ। ਅਨੰਦਪੁਰੀਏ ਸੋਢੀ ਅਤੇ ਅਨੰਦਪੁਰ ਦੇ ਹੀ ਬਾਬਾ ਗੁਰਬਖਸ਼ ਸਿੰਘ ਜੀ, ਲੀਲਪੁਰ ਵਾਲੇ ਨਿਹੰਗ ਸਿੰਘ, ਇਹ ਵੀ ਨਾਲ ਲੜ ਰਹੇ ਹਨ। ਰਾਮਦਾਸੀਏ ਰੰਗਰੇਟੇ ਔਰ ਮਸੰਦ, ਰਾਮਦਾਸੀਏ ਜਿਨ੍ਹਾਂ ਨੂੰ ਰਵਿਦਾਸੀਏ ਕਹਿੰਦੇ ਹਾਂ ਅਤੇ ਆਮ ਦੁਨੀਆਂ ਦੇ ਵਿੱਚ ਉਹਨਾਂ ਨੂੰ ਨੀਵਾਂ ਸਮਝਿਆ ਜਾਂਦਾ, ਖਾਲਸੇ 'ਚ ਬਰਾਬਰ ਦਾ ਸਤਿਕਾਰ ਦਿੱਤਾ ਜਾਂਦਾ, ਰਵਿਦਾਸੀਏ ਸਿੰਘ ਅਤੇ ਰੰਗਰੇਟੇ ਮਜ਼ਬੀ ਸਿੰਘ ਜਿਨ੍ਹਾਂ ਨੂੰ ਕਹਿੰਦੇ, ਉਹ ਵੀ ਸੂਰਮੇ ਗੁਰੂ ਦੇ ਰੰਗਰੇਟੇ ਗੁਰੂ ਕੇ ਬੇਟੇ ਮੈਦਾਨੇ ਜੰਗ 'ਚ ਲੜ ਰਹੇ ਸਨ। ਬੇਦੀ ਸੋਢੀ ਤਿੰਨ ਓ ਪੱਲੇ, ਉਸ ਵੇਲੇ ਸਾਰਾ ਪੰਥ ਇਕੱਠਾ ਸੀਗਾ। ਬੇਦੀ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਅੰਸ਼ ਬੰਸ਼ ਵਿੱਚੋਂ ਬੇਦੀ ਰਾਮ ਸਿੰਘ ਜੀ ਸ਼ਹੀਦ ਬੜੇ ਸੂਰਬੀਰ ਹੋਏ ਨੇ, ਔਰ ਇਸੇ ਤਰ੍ਹਾਂ ਹੀ
होर कई बेदी योधे हुए ने ते सोढ़ी गुरु महाराज गुरु हरगोबिंद साहब जी के परिवार विचों ते भले गुरु अमरदास जी तीसरे पातशाह जी की अंश बंश विचों ते गुरु अंगद देव जी के अंश बंश विचों 63 जड़े सन वो उत्थे खालसे दे नाल मोढे नाल मोढा डा के लड़ रहे सन। रैत उते जो खालसे रले रैत उते जो खालसे रले जेड़े खालसे विच रल के रहिंदे सन पंथ दे नाल रहिंदे हर दुख सुख उदों सारे सिंह एक दूजे दा वंडाया करदे सन। शहीद होए और जख्मी हो है सिंह लड़ रहे सन भावे किसी जाति दे सन भावे रामगढ़ीए सन भावे मिस्त्री जट नाई चीवर छीबे किसी जाति दे किसी वर्ग दे होण सिख सन गुरु दे बिना किसी वितकदे दे आपस एक बाटे जां अमर छकिया सी ते इको झंडे थले लड़ रहे सन शहीदियां पा रहे सन ते ओ गुरु महाराज के चरणों में जा रहे सन लड़ भी रहे सन जख्मी भी हो रहे सन। हाँ जी कदे खड़े कदे लड़े तुर है साध संगत जी ये इलाका सी मलेरकोटले के नेड़े का जिथे सिंघां दा जंग चल रहा सी कदी सिंह खलो जांदे सन कदी तुर पैंदे सन कदी लड़दे सन कदी दौड़दे सन दोहरा निके वड्डे जे हुते सफड़ खड़े हथियार उस वेले सिखां दा बच्चा बच्चा लड़ाई कर रहा सी निके वड्डे का कोई सवाल नहीं सी बीबियां भी जे किसी को डांग सी कोई सोटा सी कोई बरछा सी अपने बचा लई कोई ना कोई शस्त्र फड़ के बीबियां भी ते निके निके न्याणे भी लड़ रहे सन। अगे उहां ते तो तुरै एक एक दोए दोए मार सिंह हौले हौले लड़ी जांदे तुरी जांदे एक दो नूं मार के फिर दौड़ पैंदे फिर खलो जांदे दुश्मन का जोर पैंदा उन्हें रोकते ते बच्चियां नूं बीबियां नूं कहिंदे तुसीं दौड़ के अगे चलो इस तरह सिंह लड़ते सन। तबे किसे ने कह दियो चढ़ सिंह वीर सुनाए उस वेले उस राम रौले विच वड्डे कल्लू घारे दे महान जंग विच किसे सिंह ने बोली मार दित्ती गल कह दित्ती तू जो कहत थो मैं लड़ो जय होवे अहमद शाह बाबे चढ़त सिंह नूं कह दिता चढ़त सिंह सूकर चकिया ए बड़ा नामी योधा होया है सरदार नौद सिंह दा पुत्र चढ़त सिंह जे महाराजा रणजीत सिंह दा दादा इस महाबली नूं किसे ने कह दिता तू जो कहिंदा सी चढ़त सिंह जिथे अबदाली होएगा मैं जाके देखांगा मैं अबदाली नाल लड़ांगा जो भई सो सुन चढ़ सिंह गुस्सा खाया ए सुन के सिंह बाबा चढ़त सिंह जी नूं वीर रस जाग पिया अहमद शाह वल घोड़ो चलाया बड़ा दलेर सी चढ़त सिंह ओ अहमद शाह अबदाली नूं लभण तुर पिया लभ्यो ना टोल सो रहो दूर अबदाली दे दल विच जा के लभदा फिरदा के अबदाली लभ जावे ते मैं झटक दिया नूं मुकाबला करां ते नाल पर अबदाली बहुत पिछे सी अबदाली डरदा मारा सिंह दे नेड़े नहीं सी आउंदा जिसे ना दूरो उड़ रही तूर घोड़िया दे पैरां नाल तूर उड़ के आसमान नूं चढ़ी हुई सी दूर तक दिसदा कुछ भी नहीं सी फिर सिंह टोल मुड़ वड़ियो बहीर एदा एक गेड़ा ला के अबदाली दे बहीर तक अबदाली दे दल विच लब लब के चढ़त सिंह फिर वापस सिंघां च आ रलिया तेग मार कड्डा गिलजे चीर जदों तलवार मारदा सी ना चढ़त सिंह भरमी ते कहंदे दुश्मन नूं चीर के सुट दिंदा सी दूजा वार नहीं सी करन दी लोड़ पैंदी इक्को वार नाल ही झटक दिंदा सी मारत ते गयो हथ थाक कहंदे तेगा मार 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 के चढ़त सिंह दा हथ भी हंब गया थक गया तो सिंह जी लयो नेजो चाक तां हुण सिंह जी ने नेजा फड़ लिया परछा फड़ लिया मारत नेजन फल टुट गयो ते नेजे मारदे मारदे दा नेजा भी टुट गया फल टुट गया नेजे दा फिर सिंह हाथ राम जंगो लयो बाबे चढ़त सिंह ने हाथ च बंदूक फड़ ली थक्यो घोड़ो तब और बदलायो घोड़ा ओदा थक गया ते उन्हें घोड़ा बदल लिया दूजे घोड़े ते सवार हो गया लग्यो जख्म खड़ सिंह बंदायो जिन्हें जख्म लग रहे सन खलो के अपने पग पाड़ के जां कपड़े पाड़ के बन लैंदा सी ते लड़ी जांदा सी ਲਈ ਫੋ ਸਭ ਆਪਣੀ ਸਾਥ ਆਪਣੇ ਸ਼ੁਕਰ ਚੱਕੀਆਂ ਦੀ ਮਿਸਲ ਦੇ ਸਿੰਘ ਨਾਲ ਲੈ ਕੇ ਬਹੁਤ ਗਿਲਜਾਂ ਸਿਰ ਮਾਰੇ ਹੱਥ ਬੜੇ ਗਿਲਜਾਂ ਦੇ ਸਿਰ ਤੇ ਤੇਗਾਂ ਬੰਨਦਾ ਸੀ ਬਹੁਤਿਆਂ ਨੂੰ ਮਾਰਦਾ ਸੀ ਪਠਾਣਾ ਨੂੰ ਜਹਾਂ ਭੀੜ ਬਹੁ ਪਰੇ ਭੀੜ ਜਿੱਥੇ ਸਿੰਘਾਂ ਤੇ ਜ਼ਿਆਦੀ ਮੁਸੀਬਤ ਪੈਂਦੀ ਸੀ
बच्चों बुढ़िया खास करके अबदाली पैंदा सी। उथे जाके चढ़त सिंह अबदाली नू रोकदा सी। आप तह तह सिंह शरीर उथे अबदाली दियां फौजां दे सामने चढ़त सिंह सुपर चकिया अपनी जान डाह के लड़दा सी। दोहरा बोगिल जन को मार के बो सिंगल ले बचाए। बहुत सारे गिलजे पठान मारे जा रहे सन, सिंह भी शहीदियां पा रहे सन, पर चढ़त सिंह सुकर चकिया जस्सा सिंह आलूवालिया जय सिंह कन्हैया इसे तरह सारिया ही मिसलां दे सिंह बड़ी बहादुरी नाल अपनी फौज नू बचाण दी कोशिश कर रहे सन। गिलजन के घोड़ो लबे पया दान तुरै चढ़ाए। जिते किते अबदाली दे सिपाही दा घोड़ा मिलदा सी खो लैंदे सी, उन्नू मार के उहदा घोड़ा खो के उहदे उत्ते अपनी फौज दा कोई सिंह बिठा लैंदे सी ਤਾਂ ਕਿ ਜਿਤ ਛੇਤੀ ਤੋਂ ਛੇਤੀ ਇਸ ਘੇਰੇ ਚੋਂ ਨਿਕਲ ਜਾਈਏ। ਚੌਪਈ ਚੜ ਸਿੰਘ ਸਾਥ ਨਾ ਕਿਸ ਤੇ ਹੋਏ। ਕਹਿੰਦੇ ਚੜਤ ਸਿੰਘ ਇੰਨਾ ਫੁਰਤੀਲਾ ਸੀ ਉਹਦਾ ਸਾਥ ਹਰ ਕੋਈ ਨਹੀਂ ਸੀ ਦੇ ਸਕਦਾ। ਜਿਉਂ ਲਲਕਾਰੇ ਤੈ ਜਾਏ ਸੋਏ। ਜਿੱਥੇ ਅਬਦਾਲੀ ਲਲਕਾਰਦਾ ਸੀ ਉੱਥੇ ਜਾ ਕੇ ਚੜਤ ਸਿੰਘ ਗੱਜਦਾ ਸੀ। ਬਹੀਰੇ ਨਾ ਛੋਟੇ ਖੜ ਤੂੰ ਲੜੈ। ਬਾਬਾ ਚੜਤ ਸਿੰਘ ਬਹੀਰ ਦਾ ਖਹਿੜਾ ਨਹੀਂ ਸੀ ਛੱਡ ਰਿਹਾ, ਉਹਨੂੰ ਸੀਗਾ ਕਿ ਜੇ ਅਸੀਂ ਬਹੀਰ ਤੋਂ ਪਰੇ ਹੋ ਗਏ ਤੇ ਸਾਡਾ ਬਹੀਰ ਮਾਰਿਆ ਜਾਵੇਗਾ। ਤੁਰੇ ਅੱਗੇ ਕਬ ਪਿੱਛੇ ਮੁੜੈ। ਕਦੀ ਸਿੰਘ ਅਗਾਂ ਤੁਰ ਪੈਂਦੇ ਸਨ, ਮੀਲ ਦੋ ਮੀਲ ਅਸੀਂ ਮਸੀਂ ਜਾਂਦੇ ਸਨ, ਫਿਰ ਪਿੱਛੇ ਮੁੜਨਾ ਪੈਂਦਾ ਸੀ, ਅਬਦਾਲੀ ਦੀ ਫੌਜ ਫਿਰ ਆ ਜਾਂਦੀ ਸੀ ਪਿੱਛੋਂ ਦੀ। ਫੌਜ ਛੱਡ ਕਬ ਇਕਲ ਥਾਵੇਂ। ਕਦੀ ਫੌਜ ਛੱਡ ਕੇ ਇਕੱਲੇ ਜਾ ਕੇ ਪੈ ਜਾਂਦੇ ਸਨ। ਮਾਰ ਗਿਲਜਨ ਫਿਰ ਫੌਜੇ ਆਵੇਂ। ਮਾਰ ਕੇ ਗਿਲਜਿਆਂ ਨੂੰ ਸਿੰਘ ਵਾਪਸ ਆਪਣੀ ਫੌਜ ਮੁੜ ਵੀ ਆਉਂਦੇ ਸਨ, ਬੜੇ ਦਲੇਰ ਸਨ। ਉਸ ਵੇਲੇ ਸਿੰਘਾਂ ਨੇ ਇਹ ਤਾਂ ਸੋਚਿਆ ਹੋਇਆ ਸੀ ਵੀ ਹੁਣ ਮਰਨਾ ਹੀ ਮਰਨਾ ਹੈ, ਘੱਟੋ ਘੱਟ ਸਾਡੇ ਪਰਿਵਾਰ ਤਾਂ ਬਚ ਜਾਣ, ਬੀਬੀਆਂ ਤੇ ਬੱਚੇ ਭੈਣਾਂ ਮਾਈਆਂ ਉਹ ਤਾਂ ਬਚ ਕੇ ਆਪਣੇ ਕਿਸੇ ਟਿਕਾਣੇ ਲੱਗ ਜਾਣ। ਪਰ ਫਿਰ ਵੀ ਸਿੰਘਾਂ ਦਾ ਚਾਰਾ ਨਹੀਂ ਸੀ ਚੱਲ ਰਿਹਾ, ਬੱਚੇ ਬੀਬੀਆਂ ਬੁੱਢੇ ਉਸ ਲੜਾਈ 'ਚ ਸਿੱਖਾਂ ਦੇ ਮਰ ਰਹੇ ਸਨ, ਸ਼ਹੀਦ ਹੋ ਰਹੇ ਸਨ। ਨਿਜੈ ਫੌਜ ਪਰ ਜੋਖਮ ਖਾਵੇ। ਬਾਬਾ ਚੜਤ ਸਿੰਘ ਜੱਸਾ ਸਿੰਘ ਸਾਰੇ ਸਿੰਘ ਬੜੇ ਜੋਖਮ ਉਠਾ ਕੇ ਵਹੀਰ ਨੂੰ ਬਚਾਉਣ ਦੀ ਕੋਸ਼ਿਸ਼ 'ਚ ਲੱਗੇ ਸਨ। ਫਟੇ ਗਿਰੇ ਕਿਸ ਵੇਲੇ ਪਾਵੇ। ਕਿਸੇ ਥਾਂ 'ਤੇ ਫਟ ਕੇ ਜ਼ਖਮੀ ਹੋ ਕੇ ਸਿੰਘ ਡਿੱਗਦੇ, ਕਿਤੇ ਸ਼ਹੀਦ ਹੋ ਜਾਂਦੇ। ਜਿਹੜੇ ਜ਼ਖਮੀ ਹੁੰਦੇ ਉਹਨਾਂ ਨੂੰ ਚੁੱਕ ਚੁੱਕ ਕੇ ਅਗਲੇ ਪਾਸੇ ਪਹੁੰਚਾਉਣ ਦਾ ਕੰਮ ਵੀ ਬੜਾ ਜ਼ਰੂਰੀ ਸੀ, ਉਹ ਵੀ ਕਰਦੇ ਸਨ, ਸਿੰਘ ਮਦਦ ਕਰਦੇ ਸਨ, ਲੱਗਦੇ ਵਸ ਜ਼ਖਮੀ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਸਨ। ਕਈਆਂ ਕੋ ਕਹੇ ਅੱਗੇ ਚਲਾਵੇ। ਬਜ਼ੁਰਗਾਂ ਨੂੰ ਬੀਬੀਆਂ ਨੂੰ ਬਾਹੋਂ ਫੜ ਕੇ ਚਲੋ ਵੀ ਦੌੜੋ ਅੱਗੇ, ਦੌੜੋ ਤੁਸੀਂ ਨਿਕਲੋ ਛੇਤੀ, ਤਗੜੇ ਹੋਵੋ, ਹੌਂਸਲਾ ਦੇ ਕੇ ਉਹਨਾਂ ਨੂੰ ਤੋਰਦੇ ਸਨ। ਕਈਆਂ ਕੋ ਨਿਜ ਕੋਤਲ ਚਲਾਵੇ। ਕਈਆਂ ਨੂੰ ਪੈਦਲ ਤੁਲਾ ਨਾਲ ਤੋਰ ਲੈਂਦੇ ਸਨ, ਤੇ ਕਈਆਂ ਨੂੰ ਆਪਣੇ ਕੋਲ ਚ ਘੋੜੇ ਵਾਧੂ ਹੋ ਜਾਣ ਤੁਰਕਾਂ ਦੇ ਖੋਏ ਹੋਏ ਤੇ ਉਹ ਵੀ ਦੇ ਦਿੰਦੇ ਸਨ ਮਾਈਆਂ ਬੀਬੀਆਂ ਬੱਚਿਆਂ ਨੂੰ ਵੀ ਘੋੜਿਆਂ ਤੇ ਬਹਿ ਕੇ ਨਿਕਲ ਜਾਓ ਅੱਗੇ। ਕਿੰ ਬਹੀਰੀਆਂ ਕਰੈ ਨਿਭਾਹੇ। ਇਸ ਤਰ੍ਹਾਂ ਬਹੀਰ ਦਾ ਨਿਭਾਹ ਸਿੰਘ ਕਰ ਰਹੇ ਸਨ ਵੀ ਬਹੀਰ ਬਚ ਜਾਵੇ। ਬਹੁਤ ਲੋਕ ਇਮ ਦੈ ਬਚਾਏ। ਇਸ ਤਰ੍ਹਾਂ ਬਹੁਤ ਸਾਰੇ ਲੋਕ ਸਿੱਖਾਂ ਨੇ ਬਚਾਏ ਵੀ, ਯਾਨੀ ਬਹੁਤ ਸਾਰੀਆਂ ਬੀਬੀਆਂ ਬੱਚੇ ਬੁੱਢੇ ਉਹ ਚੜਤ ਸਿੰਘ ਨੇ ਜੱਸਾ ਸਿੰਘ ਨੇ ਜੈ ਸਿੰਘ ਨੇ ਕੋਸ਼ਿਸ਼ ਕਰਕੇ ਬਚਾਏ ਹਨ। ਦੌੜ ਗਿਲਜਨ ਪਰ ਯੋ ਸਿੰਘ ਕਰੈ। ਫਿਰ ਵੀ ਸਿੰਘ ਲੜ ਵੀ ਰਹੇ ਸਨ, ਬੱਚੇ ਵੀ ਬਚਾਉਣੇ, ਸਾਰੇ ਪਾਸੇ ਜ਼ਿੰਮੇਵਾਰੀ ਵਾਲਾ ਕੰਮ ਸੀਗਾ। ਅਸਲਾ ਵੀ ਇੰਨਾ ਨਹੀਂ ਸੀ ਜਿੰਨਾ ਅਬਦਾਲੀ ਦੇ ਕੋਲ ਅਸਲਾ ਸੀ, ਉਹਨਾਂ ਦੀਆਂ ਹੀ ਬੰਦੂਕਾਂ ਖੋ ਕੇ ਕਈ ਵਾਰੀ ਚਲਾਉਣੀਆਂ ਪੈਂਦੀਆਂ ਸਨ, ਤੇ ਇਸ ਤਰ੍ਹਾਂ ਸਿੰਘ ਲੜ ਰਹੇ ਸਨ ਦੌੜ ਦੌੜ ਕੇ। ਜਨ ਕੁੰਜਨ ਪੈ ਬਹਿਰੀ ਪਰੈ। ਜਿਵੇਂ ਕੁੰਜਾਂ ਦੇ ਉੱਤੇ ਬਾਜ ਪੈਂਦਾ, ਸਿੰਘ ਫਿਰ ਗੁੱਸਾ ਖਾ ਕੇ ਅਬਦਾਲੀ ਨੂੰ ਇਉਂ ਪੈਂਦੇ ਸਨ। ਕਿਸੇ ਇੱਕ ਕਿਸ ਦੋਏ ਸੱਟ ਲਾਵੇ। ਕਿਸੇ ਨੂੰ ਇੱਕ ਕਿਸੇ ਨੂੰ ਦੋ ਸੱਟਾਂ ਮਾਰਦੇ ਸਨ। ਇੱਤ ਤੇ ਉੱਤ, ਉੱਤ ਤੇ ਇੱਤ ਦਾਵੇ। ਇੱਧਰੋਂ ਉੱਧਰ, ਉੱਧਰੋਂ ਇੱਧਰ ਸਿੰਘ ਦੌੜੇ ਫਿਰਦੇ ਸਨ। ਮੀਲਾਂ ਦੇ ਵਿੱਚ ਸਿੰਘਾਂ ਦੇ ਘੋੜੇ ਤੇ ਅਬਦਾਲੀ ਦੇ ਘੋੜੇ ਦੌੜ ਰਹੇ ਸਨ। ਦੋਹਰਾ ਗੰਗੇਰੀ ਜਿਮ ਘੋੜੇ ਘੁੰਮੇ, ਵੜ ਬਿਜੁਲ ਜਿਮ ਦਲ ਆਪ। ਜਿਵੇਂ ਗੰਗੇਰੀ ਘੁੰਮਦੀ ਹੈ ਨਾ, ਏਦਾਂ ਘੋੜੇ ਘੁੰਮਦੇ ਸਨ, ਤੇ ਏਦਾਂ ਦੌੜ ਕੇ ਦੂਜੇ ਪਾਸੇ ਦਰਸ਼ਨ ਹੋ ਜਾਂਦੇ ਸਿੰਘਾਂ ਦੇ, ਜਿਵੇਂ ਬਿਜਲੀ ਇੱਧਰੋਂ ਉੱਧਰ ਜਾ ਲਿਸ਼ਕਦੀ ਹੈ। ਚੜ ਸਿੰਘਿਲ ਜਨ ਇਮ ਕਟੈ ਪੁਣ ਕਟੈ ਜਿਮ ਪਾਪ। ਭਾਈ ਰਤਨ ਸਿੰਘ ਜੀ ਕਹਿੰਦੇ ਚੜਤ ਸਿੰਘ ਗਿਲਜਿਆਂ ਨੂੰ ਇੰਜ ਕੱਟ ਰਿਹਾ ਸੀ ਜਿਵੇਂ ਪੁੰਨ ਪਾਪਾਂ ਨੂੰ ਕੱਟ ਦਿੰਦੇ ਹਨ। ਚੌਪਈ ਬਹੀਰ ਛੱਡ ਸਿੰਘ ਤੂਰ ਨਾ ਜਾਵੇ। ਸਾਧ ਸਿੰਘ ਜੀ ਬਹੀਰ ਨੂੰ ਛੱਡ ਕੇ, ਬਾਬਾ ਚੜਤ ਸਿੰਘ ਜੀ ਦੂਰ ਨਹੀਂ ਸੀ ਜਾਂਦੇ। ਆਪ ਤੇ ਔਰ ਬਹੀਰ ਬਚਾਵੇ। ਔਰ ਆਪ ਆਪਣੀ ਫੌਜ ਨੂੰ
ਤੇ ਆਪਣੀ ਵਹੀਰ ਨੂੰ ਬਚਾਉਂਦੇ ਸਨ। ਲੋਹੋ ਰੰਗ ਸਭ ਕੱਪੜੇ ਪੈ, ਬਾਬੇ ਚੜਤ ਸਿੰਘ ਦੇ ਸਾਰੇ ਕੱਪੜੇ ਲਹੂ ਨਾਲ ਲਾਲ ਹੋ ਗਏ, ਸਾਰਾ ਸਰੀਰ ਲਹੂ ਲੁਹਾਣ ਹੋ ਗਿਆ। 19 ਫੱਟ ਥੋੜੇ ਨਹੀਂ ਹੁੰਦੇ, 19 ਫੱਟ ਚੜਤ ਸਿੰਘ ਨੂੰ ਵੱਜੇ ਸਨ ਉਸ ਲੜਾਈ ਦੇ ਵਿੱਚ। ਹਾਂਜੀ, ਖੇਲ ਫਾਗ ਜਨ ਰੰਗ ਰੰਗੇ, ਔਰ ਕਹਿੰਦੇ ਕੱਪੜੇ ਲਹੂ ਨਾਲ ਲੁਹਾਣ ਲਾਲੋ ਲਾਲ ਸਾਰੇ ਸਿੰਘਾਂ ਦੇ ਸਨ। ਜਿਵੇਂ ਚੰਡੀ ਦੀ ਵਾਰ ਵਿੱਚ 10ਵੇਂ ਪਾਤਸ਼ਾਹ ਮਹਾਰਾਜ ਕਲਗੀਧਰ ਜੀ ਦੇ ਬਚਨ ਲਿਖੇ ਹੋਏ ਨੇ, ਜਿਹੜੇ ਸਿੰਘ ਚੰਡੀ ਦੀ ਵਾਰ ਦਾ ਨਿਤਨੇਮ ਕਰਦੇ ਉਹ ਪੜ੍ਹਦੇ ਹੋਣਗੇ ਕਿ ਫੁੱਲ ਖਿੜੇ ਜਨ ਬਾਗੀ ਬਾਣੇ ਯੋਧਿਆਂ। ਯੋਧਿਆਂ ਦੇ ਬਾਣੇ ਏਦਾਂ ਹੋ ਗਏ ਜਿਵੇਂ ਬਾਗਾਂ 'ਚ ਰੰਗ ਬਿਰੰਗੇ ਫੁੱਲ ਖਿੜੇ ਹੁੰਦੇ ਹਨ। ਪੰਜ ਘੋੜੇ ਨੇ ਜੇ ਕੋਤਲ ਰਖਾਏ, ਚੜਤ ਸਿੰਘ ਨੇ ਕੋਤਲ 5 ਘੋੜੇ ਰੱਖੇ ਹੋਏ ਸਨ ਆਪਣੇ ਵਾਸਤੇ। ਕੋਤਲ ਘੋੜਾ ਉਹ ਹੁੰਦਾ ਜਿਹਦੇ 'ਤੇ ਕਾਠੀ ਪਈ ਹੈ ਪਰ ਉੱਤੇ ਕੋਈ ਨਹੀਂ ਬੈਠਿਆ, ਨਾਲ ਨਾਲ ਦੌੜੇ ਜਾਂਦੇ ਆ। 5 ਘੋੜੇ ਉਹਨੇ ਸਪੈਸ਼ਲ ਰੱਖੇ ਸਨ ਵੀ ਘੋੜਾ ਥੱਕ ਜਾਵੇ, ਡਿੱਗ ਪਵੇ, ਮਰ ਜਾਵੇ ਤਾਂ ਜਥੇਦਾਰ ਨੂੰ ਤਾਂ ਬਹੁਤ ਜ਼ਰੂਰੀ ਹੈ ਨਾ, ਉਹਨੇ ਸਾਰਾ ਪਾਸਾ ਸਾਂਭਣਾ। ਇਸ ਕਰਕੇ 5 ਘੋੜੇ ਕੋਤਲ ਚੜਤ ਸਿੰਘ ਦੇ ਨਾਲ ਜਾ ਰਹੇ ਸਨ। ਛੋੜੇ ਕੋਕੋ ਔਰ ਚੜਤਾਏ, ਜੇ ਘੋੜਾ ਮਾੜਾ ਜਿਹਾ ਥੱਕਦਾ ਸੀ ਮਾਰ ਕੇ ਸਾਲ ਦੂਜੇ ਘੋੜੇ 'ਤੇ, ਉਹ ਘੋੜਾ ਜ਼ਖਮੀ ਹੋ ਜਾਏ ਜਾਂ ਸੱਟ ਲੱਗ ਜਾਏ ਤਾਂ ਤੀਜੇ ਘੋੜੇ 'ਤੇ, ਫਿਰ ਜੇ ਲੋੜ ਪਵੇ ਅਬਦਾਲੀ ਦੀ ਫੌਜ ਦੇ ਘੋੜੇ ਵੀ ਖੋਹ ਲੈਂਦਾ ਸੀ। ਹਾਂਜੀ, ਸ਼ਸਤਰ ਚੜ ਸਿੰਘ ਬਹੁਤੇ ਖਾਏ, ਚੜਤ ਸਿੰਘ ਨੇ ਬੜੇ ਸ਼ਸਤਰ ਖਾਧੇ, ਬੜੀਆਂ ਸੱਟਾਂ ਖਾਧੀਆਂ। ਦੇਖ ਨਾ ਉਧਰੇ ਫਿਰ ਲੜਾਏ, ਪਰ ਲੜਾਈ ਤੋਂ ਉਧਰਦਾ ਨਹੀਂ ਸੀ, ਲੜਾਈ ਤੋਂ ਘਬਰਾਉਂਦਾ ਨਹੀਂ ਸੀ, ਸੱਟਾਂ ਖਾ ਕੇ ਵੀ ਫਿਰ ਲੜਨ ਚਲਾ ਜਾਂਦਾ ਸੀ ਅਬਦਾਲੀ ਦੇ ਵੱਲ। ਅੱਗੇ ਹੋਏ ਹੋਏ ਬੰਦੂਕ ਚਲਾਏ, ਅੱਗੇ ਹੋ ਹੋ ਕੇ ਬੰਦੂਕ ਚਲਾਉਂਦਾ ਸੀ, ਬੰਦੂਕ 'ਚ ਹੀ ਬੜੇ ਕੰਮ ਦਾ ਸੀ, ਨਿਸ਼ਾਨਾ ਬਹੁਤ ਦੂਰ ਤੇ ਗੋਲੀ ਜਾਂਦੀ ਸੀ ਉਹਦੀ। ਇੱਕੋ ਮਾਰ ਦੋਵੇ ਤਨ ਲਾਏ, ਉਹਦੀਆਂ ਗੋਲੀਆਂ ਉਹਦੇ ਤੀਰ ਦੁਸ਼ਮਣ ਦੇ ਵਿੱਚੋਂ ਪਾਰ ਲੰਘਦੇ, ਇੱਕ 'ਚੋਂ ਦੋਹਾਂ 'ਚੋਂ। ਹਾਂਜੀ, ਵਹ ਬੰਦੂਕ ਜਬ ਖਾਲੀ ਹੋਏ, ਇੱਕ ਬੰਦੂਕ ਖਾਲੀ ਹੋ ਜਾਂਦੀ ਸੀ ਤੇ ਨਾਲ ਭਰ ਕੇ ਦੇਣ ਵਾਲਾ ਦੂਜਾ ਸਿੰਘ ਫਟਾਫਟ ਬੰਦੂਕ ਭਰ ਕੇ ਦਿੰਦਾ ਸੀ ਤੇ ਉਹ ਦੂਜੀ ਚਲਾ ਦਿੰਦਾ ਸੀ। ਹਾਂਜੀ, ਲੈ ਔਰ ਕੇ ਹੱਥ ਤੇ ਖੋਹੇ, ਅਬਦਾਲੀ ਦੀਆਂ ਫੌਜਾਂ ਕੋਲੋਂ ਵੀ ਬੰਦੂਕਾਂ ਖੋਹ ਲੈਂਦਾ ਸੀ ਜੇ ਲੋੜ ਪੈਂਦੀ ਸੀ ਵੀ ਨਿਸ਼ਾਨੇ ਤੇ ਕੋਈ ਵੱਡਾ ਅਫਸਰ ਆ ਗਿਆ ਤਾਂ ਸਿੰਘ ਦੂਜੇ ਦੀ ਬੰਦੂਕ ਖੋਹ ਕੇ ਵੀ ਚਲਾ ਦਿੰਦਾ ਸੀ ਵੀ ਦੁਸ਼ਮਣ ਕਿਤੇ ਸੁੱਕਾ ਨਾ ਚਲਾ ਜਾਵੇ। ਬੰਦੂਕੀ ਦਲ ਮੈਂ ਅਡਾਈ ਬਤਾਵੈ, ਇਹ ਬੰਦੂਕੀ ਦਲ ਦੇ ਵਿੱਚ ਬਾਬਾ ਚੜਤ ਸਿੰਘ ਦਾ ਪਹਿਲਾ ਨੰਬਰ ਸੀ, ਬੰਦੂਕ ਦੇ ਨਾਲ ਉਹ ਕਿਸੇ ਨੂੰ ਵੀ ਸੁੱਕਾ ਨਹੀਂ ਸੀ ਜਾਣ ਦਿੰਦਾ। ਇੱਕ ਚੜ ਸਿੰਘ ਦੋ ਸਭ ਦਲ ਅਗਾਵੈ, ਇੱਕ ਚੜਤ ਸਿੰਘ ਸੀ ਤੇ ਦੂਜਾ ਦਲ ਸਾਰੀ ਫੌਜ ਸੀ, ਇੰਨੀ ਉਹਦੀ ਬੰਦੂਕ ਦੀ। ਕਹਿੰਦੇ ਬੰਦੂਕੀ ਦਲ ਮੈਂ ਢਾਈ ਮੰਨੇ ਜਾਂਦੇ ਸਨ ਬੰਦੂਕੀਆਂ ਬੰਦੂਕ 'ਚ। ਹਾਂਜੀ, ਔਰ ਬੰਦੂਕੀ ਬੜੋ ਅਖਾਵੈ, ਕਹਿੰਦੇ ਇਕੱਲਾ ਚੜਤ ਸਿੰਘ ਪੂਰੀ ਫੌਜ ਦੇ ਬਰਾਬਰ ਨਿਸ਼ਾਨ 'ਚ ਮੰਨਿਆ ਜਾਂਦਾ ਸੀ ਔਰ ਵੱਡਾ ਬੰਦੂਕ 'ਚ ਸੀ। ਚੜ ਸਿੰਘ ਆ ਕੇ ਅੰਦੋਂ ਬਤਾਵੈ, ਜਿਹੜਾ ਕੋਈ ਤਗੜੇ ਤੋਂ ਤਗੜਾ ਬੰਦੂਕ 'ਚ ਹੋਵੇ ਉਹਨੂੰ ਚੜਤ ਸਿੰਘ ਦੇ ਸਾਹਮਣੇ ਅੱਧਾ ਬੰਦੂਕ 'ਚ ਮੰਨਿਆ ਜਾਂਦਾ ਸੀ। ਦੋਹਰਾ ਬੰਦੂਕ ਸਰਦਾਰ ਚੜ ਸਿੰਘ ਕੀਓ ਜਗ ਮੈਂ ਮਸ਼ਹੂਰ, ਭਾਈ ਰਤਨ ਸਿੰਘ ਜੀ ਕਹਿੰਦੇ ਚੜਤ ਸਿੰਘ ਦੀ ਬੰਦੂਕ ਮਸ਼ਹੂਰ ਹੋਈ ਹੈ ਜਗਤ ਦੇ ਵਿੱਚ। ਅਬਦਾਲੀ ਨੇ ਵੀ ਜਿਹੜਾ ਕਾਜੀ ਨੂਰ ਮੁਹੰਮਦ ਹੋਇਆ, ਕਾਜੀ ਨੂਰ ਮੁਹੰਮਦ ਅਬਦਾਲੀ ਦੇ ਇਸੇ ਜੰਗ ਵਿੱਚ ਨਾਲ ਆਇਆ ਸੀਗਾ। ਉਹਨੇ ਜਦੋਂ ਵਾਪਸ ਗਏ ਅਫਗਾਨਿਸਤਾਨ ਨੂੰ ਜੰਗਨਾਮਾ ਲਿਖਿਆ ਫਾਰਸੀ ਵਿੱਚ, ਉਹਨੇ ਕੁਝ ਗੱਲਾਂ ਲਿਖੀਆਂ। ਉਹਨੇ ਲਿਖਿਆ ਇੱਕ ਤਾਂ ਇਹਨਾਂ ਸਿੱਖਾਂ ਵਿੱਚ ਜੱਸਾ ਕਲਾਲ ਹੈ, ਬਾਬਾ ਜੱਸਾ ਸਿੰਘ ਜੀ ਦਾ ਨਾਮ ਉਹਨੇ ਲਿਖਿਆ, ਇੱਕ ਤਾਂ ਇਹਨਾਂ ਵਿੱਚ ਜੱਸਾ ਕਲਾਲ, ਕਲਾਲ ਇੱਕ ਬਰਾਦਰੀ ਹੁੰਦੀ ਹੈ ਜਿਨ੍ਹਾਂ ਦਾ ਕੰਮ ਹੁੰਦਾ ਸ਼ਰਾਬ ਕੱਢਣੀ। ਬਾਬਾ ਚੜਤ ਸਿੰਘ ਬਾਬਾ ਜੱਸਾ ਸਿੰਘ ਜੀ ਜਿਹੜੇ ਸਨ ਉਸ ਬਰਾਦਰੀ ਵਿੱਚੋਂ ਸਨ ਅਤੇ ਜਿਹੜਾ ਚੜਤ ਸਿੰਘ ਸੀ ਉਹ ਜੱਟ ਸੀ। ਉਹਨੇ ਲਿਖਿਆ ਇੱਕ ਚੜਤੂ ਜੱਟ ਹੈ, ਇੱਕ ਜੱਸਾ ਕਲਾਲ ਹੈ, ਇੱਕ ਚੜਤੂ ਜੱਟ ਹੈ, ਹੋਰ ਵੀ ਨਾਂ ਲਿਖੇ ਨੇ। ਅਤੇ ਉਹਨੇ ਲਿਖਿਆ ਵੀ ਇਹ ਜਿਹੜੇ ਸਿੱਖ ਨੇ ਇਹਨਾਂ ਦੀ ਜਦੋਂ ਬਰਛੀ ਉੱਠਦੀ ਹੈ ਤਾਂ ਕੋ ਕਾਫ ਦੀਆਂ ਪਹਾੜੀਆਂ ਕੰਬਣ ਲੱਗ ਜਾਂਦੀਆਂ ਨੇ। ਉਹ ਲਿਖਦਾ ਕਿ ਇਹ ਜਿਹੜੇ ਕੁੱਤੇ ਹਨ, ਉਹ ਸਿੱਖਾਂ ਨੂੰ ਕੁੱਤੇ ਲਿਖਦਾ, ਕਹਿੰਦਾ ਇਹਨਾਂ ਨੂੰ ਕੁੱਤਿਆਂ ਨੂੰ ਕੁੱਤੇ ਨਾ ਕਹੋ, ਇਹ ਸ਼ੇਰ ਹਨ, ਨਾਲ ਹੀ ਲਿਖਦਾ ਹੈ, ਨਾਲ ਕਹਿੰਦਾ ਸਿੱਖ ਕੁੱਤੇ ਹਨ ਅਤੇ ਨਾਲ ਹੀ ਕਹਿੰਦਾ ਕੁੱਤੇ ਨਾ ਕਹੋ, ਇਹ ਸ਼ੇਰ ਹਨ। ਕਹਿੰਦਾ ਜਦੋਂ ਇਹਨਾਂ ਦੀ ਬੰਦੂਕ ਚੱਲਦੀ ਹੈ ਤਾਂ ਕਹਿੰਦਾ ਕਿ ਦੁਸ਼ਮਣ ਥਰ ਥਰ ਕੰਬਦਾ ਹੈ, ਇਹ ਹਨੇਰੇ ਵਿੱਚ ਵੀ ਗੋਲੀ ਮਾਰ ਦਿੰਦੇ ਹਨ, ਇੰਨਾ ਨਿਸ਼ਾਨਾ ਹੈ। ਸਾਗ ਸ਼ਬਦ ਵਰਤਿਆ ਉਹਨੇ, ਸਾਗ ਨਾਮ ਕੁੱਤੇ ਦਾ ਹੁੰਦਾ, ਕਹਿੰਦਾ ਸਗਾਂ ਇਹਨਾਂ ਕੁੱਤਿਆਂ ਨਾਲ ਸਾਡਾ ਵਾਹ ਪਿਆ। ਉਹ ਕਹਿੰਦਾ ਜੰਗ ਦੇ ਵਿੱਚ ਇਹ ਇਕੱਲੇ ਇਕੱਲੇ ਸਵਾ ਸਵਾ ਲੱਖ ਨਾਲ ਲੜਨ ਨੂੰ ਤਿਆਰ ਹੋ ਜਾਂਦੇ ਆ। ਸੋ ਖਾਲਸਾ ਜੀ, ਕਾਜ਼ੀ ਨੂਰ ਮੁਹੰਮਦ ਨੇ ਭਾਵੇਂ ਸਿੱਖਾਂ ਨੂੰ ਕੁੱਤੇ ਕਹਿ ਕਹਿ ਕੇ ਗਾਲਾਂ ਵੀ ਕੱਢੀਆਂ ਨੇ, ਪਰ ਉਹਨੇ ਫਿਰ ਵੀ ਸਿੱਖਾਂ ਦੀ ਬੰਦੂਕ, ਸਿੱਖਾਂ ਦੀ ਤਲਵਾਰ,
सिखां दी बहादुरी दा किस्सा नाल नाल लिखिया है। सो खालसा जी, वह काजी नूर मुहम्मद तो इलावा होर भी बड़े लोगों ने, फ्रांसीसियां ने, अंग्रेजां ने सिंघां दी बंदूक दे किस्से लिखे हैं भी सिंघां दा निशाना कभी उकदा नहीं है। बंदूक विच पहला नंबर खालसे दा ही मन्निया जांदा है सारी दुनिया दे विच। सो कहिंदे हन कि चढ़त सिंह दी बंदूक मशहूर हो गई। तो साध संगत जी देखो भाणा रब दा, चढ़त सिंह जदों चढ़ाई की अपनी बंदूक फट के चढ़ाई की। चढ़त सिंह की मौत जो हुई है जम्मू दे विच रणजीत देव राजे नाल लड़ाई हुई सी, फतेह करन गया सी जम्मू नूं, ते अपनी बंदूक ही साफ करदिआं फट गई सी ते गोली उह दिल दे कोल लग गई सी जिहदे नाल सरदार साहब चढ़त सिंह जी शहीद हो गए सन। सो बंदूक उहदी मशहूर हुई है ते उहदी मौत भी बंदूक नाल ही हुई है। जैसे मारे नेड़ियो तैसे मारे दूर, जिवें नेड़ियो मारदा उवें दूरों भी मारदा। जिन्ना नेड़ियो निशाना ला सकदा सी चढ़त सिंह उन्ना ही दूरों भी उहदा निशाना पक्का सी। तुरत फुरत लड़ते मरते बहीर गयो को और, इस तरह यह बहीर गुरु खालसे का लड़द्यां मरद्यां भिड़द्यां तुरद्यां फिरद्यां को दो को होर अगे वध गया। तो फिर अहमद शाह निज कर परयो सिंगन पर तौर, तो साध संगत जी अहमद शाह फिर सिंघां दे कचीची वट के गुस्से नाल पै गया। चौपाई जोर पाए सिंह फौज निकारी, उन्हें जोर पा के अबदाली ने, क्योंकि अबदाली का निशाना सी भी सिखां दे परिवार खत्म करने, वह मावां मार देनियां ने जिहड़ियां सिखां नूं जन्म देंदियां ने, सिखां दा नाम निशान बीज नाश कर देना है। अबदाली ने बड़ी भारी फौज कहिंदे सिंघां दे उत्ते चढ़ाई ते सिंघां नूं सिंघां दी फौज नूं वहीर तों बाहर कढ लिया। हां जी, घेरियो वहीर बहु तुमन पारी, बड़ा भारी दल लैके अबदाली ने सिंघां दी वहीर नूं बच्चियां नूं बीबियां नूं फिर घेरा पा लिया। तिन मैं ग्रंथ तुरत थे दोए, साध संगत जी उस वेले उस दल दे विच श्री गुरु ग्रंथ साहिब जी महाराज दीयां दो बीड़ां सन। खालसे पंथ दे विच ओह दो सरूप सन जिहड़े कि सिंघ जदों गुरु ग्रंथ साहिब जी दा हुक्मनामा लैंदे प्रकाश करदे, ओह दो सरूप उत्थे गुरु खालसा बुढ़े दल दे विच इक गड्ढे दे उत्ते गुरु ग्रंथ साहिब दी सवारी हुंदी सी। पहलां बसां गड्डियां तां हुंदियां नहीं सन, गड्ढे दे उत्ते पालकी बणाई हुंदी सी उहदे उत्ते ही गुरु ग्रंथ साहिब गड्ढे उत्ते रहिंदा सी। ਉਹ ਸਿੰਘਾਂ ਨੇ ਪਹਿਲਾਂ ਗੱਡਾ ਵਿੱਚ ਕੀਤਾ, ਉਹਦੇ ਆਲੇ ਦੁਆਲੇ ਬੱਚੇ ਉਹਦੇ ਆਲੇ ਦੁਆਲੇ ਬੀਬੀਆਂ ਅਤੇ ਬੁੱਢੇ ਖੜ੍ਹੇ ਕੀਤੇ ਅਤੇ ਉਹਨੂੰ ਹੌਲੇ ਹੌਲੇ ਤੋਰੀ ਜਾਂਦੇ ਸਨ। ਅਬਦਾਲੀ ਨੇ ਜ਼ਬਰਦਸਤ ਹੱਲਾ ਕਰਕੇ ਉਹ ਜਿਹੜਾ ਗੱਡਾ ਸੀ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਲਾ, ਇੱਕ ਅੰਮ੍ਰਿਤਸਰੀਏ ਦਮਦਮੀਏ ਜੋਏ, ਉਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੀੜਾਂ, ਇੱਕ ਅੰਮ੍ਰਿਤਸਰ ਵਾਲੀ ਬੀੜ ਇੱਕ ਦਮਦਮੇ ਵਾਲੀ ਬੀੜ ਉਹ ਵੀ ਮੌਜੂਦ ਸਨ। ਘੇਰ ਲਿਓ ਤਨ ਅੱਗਿਓਂ ਆਏ, ਅਬਦਾਲੀ ਨੇ ਉਸ ਗੱਡੇ ਨੂੰ ਉਹ ਵਹੀਰ ਨੂੰ ਘੇਰਾ ਪਾ ਲਿਆ। ਜੁਦੈ ਜੁਦੈ ਤੇ ਦੈ ਕਰਾਏ, ਉਹ ਸਾਧ ਸੰਗਤ ਜੀ ਉਹ ਘੇਰਾ ਇਹੋ ਜਿਹਾ ਹਮਲਾ ਹੋਇਆ ਵੀ ਸਿੰਘ ਵੱਖਰੇ ਬੀਬੀਆਂ ਬੱਚੇ ਬੁੱਢੇ ਵੱਖੋ ਵੱਖ ਹੋ ਗਏ। ਧਰ ਗ੍ਰੰਥ ਤੈ ਲੜੇ ਮਜੈਲ, ਗੁਰੂ ਗ੍ਰੰਥ ਸਾਹਿਬ ਜੀ ਦੇ ਵਾਸਤੇ ਮਾਝੇ ਦੇ ਸਿੰਘ ਸੂਰਮੇ ਜਿਹੜੇ ਸਨ ਉਹ ਬੜੀ ਬਹਾਦਰੀ ਨਾਲ ਲੜੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਕਿਤੇ ਅਬਦਾਲੀ ਸਾਥੋਂ ਖੋ ਕੇ ਨਾ ਲੈ ਜਾਵੇ। ਰਖਤ ਉਤੇ ਥੇ ਸ਼ਸਤਰ ਗੈਲ, ਉਹ ਸੰਗ ਸ਼ਸਤਰ ਧਾਰੀ ਸਨ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਰਹਿੰਦੇ ਸਨ ਉਹ ਬੜੀ ਬਹਾਦਰੀ ਨਾਲ ਲੜੇ। ਘੜੀ ਕੋ ਲੜੇ ਫਿਰ ਲੀਨੇ ਮਾਰ, ਘੜੀ ਕਦਾ ਉਹਨਾਂ ਨੇ ਮੁਕਾਬਲਾ ਕੀਤਾ, ਅੱਧਾ ਘੰਟਾ ਤਾਂ ਸਿੰਘ ਲੜਦੇ ਰਹੇ ਪਰ ਉਹ ਥੋੜੇ ਸਨ, ਅਬਦਾਲੀ ਦੀ ਫੌਜ ਜ਼ਿਆਦਾ ਸੀ, ਫਿਰ ਉਹ ਸਾਰੇ ਮਾਰ ਦਿੱਤੇ ਅਬਦਾਲੀ ਨੇ। ਫਿਰ ਦਮਦਮਣੀਆਂ ਪਰ ਤਰੀ ਤਲਵਾਰ, ਅੰਮ੍ਰਿਤਸਰੀਆਂ ਦੇ ਕੋਲ ਜਿਹੜੀ ਬੀੜ ਸੀ ਉਹ ਅੰਮ੍ਰਿਤਸਰੀਆਂ ਦੇ ਕੋਲੋਂ ਉਹਨਾਂ ਨੇ ਖੋਈ ਅਤੇ ਦਮਦਮੀਆਂ ਜਿਹੜੇ ਸਨ ਉਹਨਾਂ ਕੋਲ ਵੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਸੀ, ਉਹਦੇ ਉੱਤੇ ਵੀ ਹੱਲਾ ਬੋਲ ਦਿੱਤਾ। ਪਾਓ ਕੜੀ ਤੈ ਤੇਉਂ ਲੜੇ, ਉਹ ਵੀ ਘੜੇ ਕ ਘੜੀ ਉਹ ਵੀ ਲੜੇ ਦਮਦਮੇ ਵਾਲੇ ਵੀ, ਬਿਨ ਹਥਿਆਰ ਹੁੰਦੇ ਕਿਆ ਕਰੇ, ਬਿਨਾਂ ਹਥਿਆਰਾਂ ਦੇ ਕਿੰਨਾ ਕੁ ਚਿਰ ਲੜ ਸਕਦੇ ਸਨ ਸਿੰਘ। ਦੀਨ ਮਜ਼ਬ ਕਾ ਜੁੱਧ ਪਛਾਣ, ਮਜ਼ਬ ਦਾ ਜੁੱਧ ਜਾਣ ਕਰਕੇ, ਟੀਮ ਸੋਟੇ ਕਰ ਮਾਰਨ ਤਾਣ, ਸ਼ਸਤਰ ਸੋਟਾ ਡਾਂਗ ਸਿੰਘਾਂ ਕੋਲ ਬਰਛੇ ਗੰਡਾਸੀਆਂ ਸਨ, ਉਹਨਾਂ ਨਾਲ ਲੜਾਈ ਕਿੱਥੇ ਹੁੰਦੀ ਹੈ, ਲੜਾਈ ਤਾਂ ਹੁੰਦੀ ਚੰਗੇ ਹਥਿਆਰਾਂ ਨਾਲ,
पर इन्ने चंगे हथियार सिखां कोल है नहीं सन। टीम सोटां ते कवे मरै पत्थरां रोड़ियां सोटियां नाल भला उह पठान किथे मरदे सन। मारे तेग इन दोए तड़ल करै तेग मार के सिंघां नूं वड्डी जांदे सन। दोहरा गैल पिंड गिड आ पूजियो मारत मरत बहीर संग जी इस तरह करद्या ये बहीर दी वड कट हुंदे हुंदे गैला पिंड आ गया। बरनाले तो कोई 5-6 किलोमीटर ते पिंड दास उत्थे गया है। बहुत वड्डा पुरातन बोर्ड दा दरखत उत्थे मौजूद है और वह बोर्ड दसदे ने अबदाली दे टाइम दा है। बहुत वड्डा है उहदा तणा ते गुरुद्वारा साहब बनया होया। श्रोमणी गुरुद्वारा प्रबंधक कमेटी का हुण उत्थे सेवा का प्रबंध है। वो गैला पिंड जदों सिंह पहुँच गए कदे सिंह विच आ लड़े कदे जाए हुए तीर कदी सिंह आ के वहीर दी राखी लई लड़दे कदी उन्हां दे पैर उखड़ जांदे कदी फिर वहीर दे बचा लई आ जांदे। इस तरह यह लड़ाई 30-40 किलोमीटर दे मैदान च होई सी। चौपाई तब वहीर ने पिंड तकायो वहीर ने जदों गहला पिंड वेख्या पिंड लोगन ने बूहो अड़ायो पिंड विच वड़ना चाहिया पर पिंड वालिया ने बूहे बंद कर ले। पिंड वालिया ने दरवाजे बंद कर ले भी कितने सिख साडे घरां च वड़ गए ते सानू भी अबदाली नाल ही ना मार दवे। पिंड मैं वड़ना दिनो को पिंड च नहीं किसे नू वड़न दिता औखी बनी बहीर सो तो उन्हां बीबियां नू बच्चियां नू बुढ़िया नू जिहड़े किन्ने ही समय तों थके टुटे दौड़े मरदे आ रहे सन सट्टां दे नाल जख्मी सन जिन्हां नू रोटी खाद्या नू कई दिन हो गए सन वह बेचारे नू फिर औखी बन गई। किछ लोक पड़े गुहारन माहे उस वेले बीबियां बच्चे बेचारे गुहारियां विच लुक के गुहारे जिन्हों घीरे भी कहिंदे आ जिन्हां दे विच पाथियां पथ के रख दिंदे ना पिंडां विच ओह गुहारियां दे विच जां तूड़ी दे कुप खाली जिहड़े उहदे विच बेचारे लुक लुक के कई अपनियां जानां बचा रहे सन। सो गिलजाने छोड़े नाहे पर गिलजाने वह भी नहीं छड्डे जे पता लग गया भी वह गुहारे विच सिख बड़े ने ते गुहारियां नूं ढा के सिखां नूं मार दिता। चमयारन चूड़न के जुड़ बड़े जो जड़े मजबियां दे छोटियां जातां दे घर सन उत्थे लुक के जाके कही काढ लोगन ते बाहर करे उह भी लोकां ने घर नहीं वड़न दिते ते उहनां नूं भी कढ दिता। लोथन उपर लोथ होए पई लाशां ते लाशां चढ़ गईयां। बहुत लोग बच्चे बीबियां बुढ़े गैला पिंड च भी मारे गए। उंतल गिर के बच रहे कोई जे कोई लाशां दे थले लुक के बच गया बच गया पर वह भी दम घुट के कई मर गए। हाँ जी उनके चीज सो टोलन वार उनके चीज जो टोलन वार जेड़े लोकां दा समान सीगा किसे कोल कोई कपड़ा सी जां किसे कोल कोई खान पीन दा जां कोई भांडा ਉਹ ਜੋ ਸਮਾਨ ਸੀ ਉਹ ਲੁੱਟਣ ਵਾਲੇ ਟੋਲ ਟੋਲ ਕੇ ਲੈ ਗਏ। ਕਿਤਨੇ ਵਹਿ ਫਿਰ ਦੀਨੇ ਮਾਰ ਕਈ ਟੋਲਣ ਵਾਲਿਆਂ ਨੇ ਲੱਭਣ ਵਾਲੇ ਡਾਕੂਆਂ ਨੇ ਪਿੰਡਾਂ ਦੇ ਨੇ ਮਾਰ ਦਿੱਤੇ। ਦੋਹਰਾ ਉਹਾਂ ਸੋ ਚੋਰੀ ਥੀ ਘਣੀ ਚਰੀ ਬਜਾਰੇ ਵਾਰ ਚੋਰੀ ਉੱਥੇ ਚਰੀ ਬਾਜਰੇ ਵਾਲੇ ਖੇਤ ਸਨ ਕੁਝ ਜਿੱਥੇ ਚਰੀ ਖੜੀ ਹੁੰਦੀ ਬਾਜਰਾ ਖੜਾ ਹੁੰਦਾ ਹੈ ਇਹੋ ਜੇ ਖੇਤ ਸਨ ਕੁਛ। ਹਾਂਜੀ ਬਹੁ ਲੋਕ ਤਿੰਨ ਪੈ ਛਪੇ ਸੋ ਉਨ ਦਿਨ ਜਾਰ ਉਹ ਕਈ ਵਿਚਾਰੇ ਬੱਚੇ ਬੀਬੀਆਂ ਬੁੱਢੇ ਚਰੀ ਦੇ ਖੇਤਾਂ ਵਿੱਚ ਜਵਾਰ ਦੇ ਖੇਤਾਂ 'ਚ ਲੁੱਕੇ ਅਤੇ ਬਾਜਰੇ ਦੇ ਖੇਤਾਂ 'ਚ ਲੁੱਕੇ ਪਰ ਅੱਗ ਲਾ ਕੇ ਅਬਦਾਲੀ ਦੀ ਫੌਜ ਨੇ ਉਹ ਵੀ ਸਾੜ ਦਿੱਤੇ। ਚੋ ਬਈ ਉਹਾਂ ਚੜ ਸਿੰਘ ਗੁੱਸਾ ਖਾਇਆ ਚੜ ਸਿੰਘ ਗੁੱਸਾ ਖਾ ਕੇ ਮੁੜ ਕਰ ਘੋੜਾ ਬਹੀਰ ਲਾਇਆ ਬਹੀਰ ਦੇ ਨੇੜੇ ਆ ਗਿਆ ਘੋੜਾ ਦੜਾ ਕੇ ਪੰਜ ਬੰਦੂਕੀਏ ਪਰਦੇ ਬੰਦੂਕ ਬਾਬਾ ਚੜ ਸਿੰਘ ਨੇ ਪੰਜ ਬੰਦੂਕਚੀ ਸਿੰਘ ਨਾਲ ਰੱਖੇ ਉਹਨਾਂ ਨੂੰ ਆਖਿਆ ਬੰਦੂਕਾਂ ਭਰ ਕੇ ਮੈਨੂੰ ਦਈ ਜਾਓ ਚਰਾਵਾਂਗਾ ਮੈਂ ਭਰੀ ਤੁਸੀਂ ਜਾਓ। ਹਾਂਜੀ ਮਾਰੇ ਚੜ ਸਿੰਘ ਗਿਲਜਨ ਅਚੂਕ ਪੰਜ ਸਿੰਘ ਭਰਨ ਵਾਲੇ ਬੰਦੂਕਾਂ ਤੇ ਸਿੰਘ ਚੜ੍ਹਤ ਸਿੰਘ ਇੱਕੋ ਇਕੱਲਾ ਚਲਾਉਣ ਵਾਲਾ ਕਹਿੰਦੇ ਜਿੱਥੇ ਗੋਲੀ ਮਾਰਦਾ ਅਚੂਕ ਜਾ ਕੇ ਲੱਗਦੀ ਗਿਲਜਿਆਂ ਨੂੰ। ਦੋਹਰਾ ਪਿਓ ਪਿਆਸੇ ਸ਼ਾਉ ਥੋ ਖੜਤਿਨ ਪੀਤੋ ਨੀਰ ਸਾਹ ਸੰਗਤ ਜੀ ਰਸਤੇ 'ਚ ਕੁਤਬਾ ਬਾਹਮਣੀਆਂ ਪਿੰਡ ਵੀ ਪੈਂਦਾ ਹੈ ਉੱਥੇ ਪਾਣੀ ਦੀ ਬੜੀ ਵੱਡੀ ਢਾਬ ਸੀਗੀ। ਪਹਿਲਾਂ ਸਿੱਖਾਂ ਦੀ ਵਹੀਰ ਨੇ ਉੱਥੇ ਪਾਣੀ ਪੀਤਾ ਪਰ ਜਦੋਂ ਸਿੱਖ ਪਾਣੀ ਪੀ ਕੇ ਇਹਨਾਂ ਨੂੰ ਤੁਰੇ ਅਤੇ ਅਬਦਾਲੀ ਦੀ ਫੌਜ ਨੇ ਉੱਥੇ ਪਾਣੀ 'ਤੇ ਹੱਲਾ ਬੋਲਤਾ
कुतबा पिंड भी लोग बड़े सन भी सानू इत्थे थोड़ा जा सहारा मिल जाए, पर पिंड वाले ने दरवाजे बंद कर ले। उत्थों सिंह दौड़े, अबदाली की फौज पानी खुणो प्यासी, वो जिहड़े लोग रहे होण शरद इलाकियां विच पहाड़ां विच, उन्हां नूं जंगल दे इलाके विच मालवे दे इलाके विच पानी तो बिना लड़ना औखा हो जांदा। सो पानी ना मिलन करके अबदाली की फौज व्याकुल हो गई। तीरी तीरी होए आई तो पर गयो फर्क बहीरा, फौज दे भी अबदाली दे फौज दे भी बुल सुकन लग पए, उन्हां दे भी साह सुकन लग पए पानी तो बिना। चौपाई शाहु तो कुछ तुप संतायो, उधरों तुप पैन लग पई, फरवरी दे महीने तुप पैन लग पैंदी, 5 फरवरी दा दिन सीगा, तुप पैन लग पई सी, ते तुप तिखी पैंदी पई सी, भावें ठंड तां है सी पर धुप तिखी सी, ते घोड़े ते चढ़िया बंदा थक जांदा कि 2-3 किलोमीटर भावें जिन्नी मर्जी सर्दी होवे ना, जे घोड़ा दौड़ाइए घोड़ा भी गर्म ते जवान भी उपर बैठा जिहड़ा उहदा भी साह उसा हो जांदा ते उहनूं भी पसीने आउण लग जांदे, जोर लगदा ना घोड़े ते बैठे। अबदाली हुण सवेर दा ही पिछों तुरिया आउंदा सीगा, इस करके उह आप भी थक गया ते उहनूं भी पाणी तों बिना प्यास ने तंग कर लिया। धुप्पे खालसो होत सवायो, ते खालसा धुप्पे सवाया हो जांदा। ਸਿੰਘਾਂ ਦਾ ਤਾਂ ਗਰਮੀ ਸਰਦੀ ਦਾ ਅਭਿਆਸ ਬੜਾ ਸੀਗਾ, ਉਹ ਅਫਗਾਨਿਸਤਾਨ ਦੇ ਪਠਾਨ ਅਤੇ ਸਿੰਘ ਪੰਜਾਬ ਦੇ ਭੇਤੀ, ਉਹ ਪੰਜਾਬ ਦੇ ਵਿੱਚ ਹੁਣ ਜਿਨ੍ਹਾਂ ਨੇ ਗਰਮੀ 'ਚ ਵਾਢੀ ਕਰਨੀ ਹੈ ਜਾ ਕੇ, ਅਤੇ ਸਿਆਲ ਦੇ ਵਿੱਚ ਉਹਨਾਂ ਨੇ ਕਣਕਾਂ ਲਾਉਣੀਆਂ ਨੇ ਪਾਣੀ ਦੇਣੇ, ਉਹਨਾਂ ਨੂੰ ਕੀ ਫਰਕ ਪੈਂਦਾ ਗਰਮੀ ਸਰਦੀ ਦਾ। ਸਿੰਘ ਤਜਰਬੇ ਵਾਲੇ ਸਨ, ਉਹਨਾਂ ਨੂੰ ਭੁੱਖ ਪਿਆਸ ਗਰਮੀ ਸਭ ਰੋਜ਼ ਦੇ ਉਹਨਾਂ ਨੇ ਸਹੇ ਹੋਏ ਸਨ। ਅਬਦਾਲੀ ਦੇ ਬੁੱਲਾਂ ਦੇ ਸਿੱਕਰੀ ਜੰਮਣ ਲੱਗ ਪਈ, ਬੁੱਲ ਉੱਤੇ ਜੀਭਾਂ ਫੇਰਨ ਲੱਗ ਪਿਆ, ਪਾਣੀ ਤੋਂ ਤੰਗ ਆ ਗਿਆ ਬਦਾਲੀ। ਜਹਾਨ ਖਾਂ ਉਹਨੂੰ ਲਾਗਿਓ ਗੈਲ, ਜਹਾਨ ਖਾਂ ਜਰਨੈਲ ਉਹਦੇ ਨਾਲ ਸੀ, ਸੋ ਸਿੰਘਨ ਕਰ ਦਿਨੋ ਕੈਲ, ਸਿੰਘਾਂ ਨੇ ਉਹਨੂੰ ਜ਼ਖਮੀ ਕਰ ਦਿੱਤਾ, ਜਹਾਨ ਖਾਂ ਜ਼ਖਮੀ ਹੋ ਗਿਆ। ਗਹਿਲ ਗਾਮ ਲੰਘ ਫਿਰ ਸਿੰਘ ਵੱਲ ਲੜੇ, ਗਹਿਲੇ ਗਾਮ ਗਹਿਲਾ ਪਿੰਡ ਤੱਕ ਜੋ ਬਰਨਾਲੇ ਦੇ ਕੋਲ ਹੈ, ਦੇਖੋ ਸਾਧ ਸਿੰਘ ਜੀ ਕਿੱਥੇ ਲੁਧਿਆਣੇ ਕੋਲੋਂ ਲੜਾਈ ਸ਼ੁਰੂ ਹੋਈ, ਗਹਿਲਾਂ ਤੱਕ ਲੜਾਈ ਗਈ ਹੈ, ਬਹੁਤ ਛੋਟਾ ਇਲਾਕਾ ਨਹੀਂ ਹੈ। ਸਾਰਾ ਦਿਨ ਭੱਜ ਭੱਜ ਕੇ ਸਿੱਖ ਅਤੇ ਬੀਬੀਆਂ ਅਤੇ ਬੱਚੇ ਅਤੇ ਬੁੱਢੇ ਜਾਨਾਂ ਦੇ ਗਏ। ਛੋਟਾ ਵੱਡਾ ਘੱਲੂਘਾਰਾ ਐਵੇਂ ਨਹੀਂ ਕਹਿੰਦੇ ਉਹਨੂੰ, ਉਸ ਘੱਲੂਘਾਰੇ ਦੀ ਦਾਸਤਾਨ ਕਦੀ ਕਦੀ ਯਾਦ ਕਰ ਲਿਆ ਕਰੀਏ, ਅਤੇ ਫਿਰ ਸਾਨੂੰ ਪਤਾ ਲੱਗੇ ਵੀ ਅਸੀਂ ਕਿਹਨਾਂ ਕਿਹਨਾਂ ਮੁਸੀਬਤਾਂ 'ਚੋਂ ਲੰਘ ਕੇ ਅੱਜ ਸੰਸਾਰ ਦੇ ਵਿੱਚ ਫੈਲੇ ਹਾਂ। ਕੁੱਲ ਦੁਨੀਆ ਦੇ ਵਿੱਚ ਗੁਰੂ ਨਾਨਕ ਦੇ ਝੰਡੇ ਝੂਲਦੇ ਨੇ, ਗੁਰੂ ਖਾਲਸੇ ਦੇ ਨਗਾਰੇ ਵੱਜਦੇ ਨੇ, ਇਹ ਉਹਨਾਂ ਸ਼ਹੀਦਾਂ ਸਿੰਘਾਂ ਦੀ ਬਰਕਤ ਹੈ। ਜ਼ੋਰ ਰਹੋ ਲਾਏ ਅੱਗਿਓ ਨਾ ਟਲੇ, ਸਿੰਘਾਂ ਦੇ ਉੱਤੇ ਅਬਦਾਲੀ ਨੇ ਜ਼ੋਰ ਲਾਇਆ ਪਰ ਸਿੰਘ ਲੜਨ ਤੋਂ ਪਿੱਛੇ ਨਹੀਂ ਹਟੇ। ਬਹੀਰ ਬਚਿਓ ਸੋ ਲੀਨੇ ਸਾਂਭ, ਜਿਹੜੀ ਬਹੀਰ ਬਚੀ ਸੀ ਜਿੰਨੇ ਕੁ ਬਚੇ ਸਨ ਉਹ ਗਹਿਲਾਂ ਪਿੰਡ ਦੇ ਕੋਲ ਜਾ ਕੇ ਖਾਲਸੇ ਨੇ ਸਾਂਭ ਲਏ। ਲੱਗ ਤੁਰੇ ਸਿੰਘ ਦੋਨੋਂ ਲਾਗ, ਦੋਵੇਂ ਪਾਸੇ ਬਹੀਰ ਦੇ ਸਿੰਘਾਂ ਦੇ ਜਥੇ ਪਹੁੰਚ ਗਏ। ਸਿੰਘਾਂ ਨੂੰ ਵੀ ਪਤਾ ਲੱਗ ਗਿਆ ਵੀ ਹੁਣ ਅਬਦਾਲੀ ਦੀ ਬੱਸ ਹੋ ਗਈ ਹੈ, ਹੁਣ ਅਬਦਾਲੀ 10-20 ਮਿੰਟ ਵਿੱਚ ਭੱਜ ਜਾਏਗਾ। ਜਿਮਕਾ ਕੁੱਕੜੀ ਬੱਚਿਆਂ ਨੂੰ ਛੁਪਾਵੇ, ਜਿਵੇਂ ਕੁੱਕੜੀ ਮੁਰਗੀ ਆਪਣੇ ਬੱਚਿਆਂ ਨੂੰ ਆਪਣੇ ਖੰਭਾਂ ਥੱਲੇ ਛੁਪਾ ਲੈਂਦੀ ਹੈ, ਇੱਦਾਂ ਖਾਲਸਾ ਪੰਥ ਖਾਲਸਾ ਆਪਣੇ ਬੱਚਿਆਂ ਨੂੰ ਬੀਬੀਆਂ ਨੂੰ ਬੁੱਢਿਆਂ ਨੂੰ ਆਪਣੇ ਖੰਭਾਂ ਥੱਲੇ ਛੁਪਾ ਕੇ ਲੜ ਰਿਹਾ ਸੀ। ਫੈਲਾਏ ਪੰਖ ਦੋਏ ਤਰਫ ਰਖਾਵੇ, ਦੋਵੇਂ ਪਾਸੇ ਖੰਭ ਫੈਲਾ ਲੈਂਦੀ ਕੁੱਕੜੀ ਵੀ ਮੇਰੇ ਬੱਚਿਆਂ ਦਾ, ਮੇਰੇ ਆਂਡਿਆਂ ਦਾ, ਮੇਰੇ ਬੱਚਿਆਂ ਦਾ ਨੁਕਸਾਨ ਨਾ ਹੋਵੇ। ਇੱਦਾਂ ਖਾਲਸਾ ਜੀ, ਬਾਬਾ ਜੱਸਾ ਸਿੰਘ ਜੀ, ਬਾਬਾ ਚੜ੍ਹਤ ਸਿੰਘ ਜੀ, ਦੋਵੇਂ ਪਾਸੇ ਸ਼ਾਮ ਸਿੰਘ ਜੀ ਅਤੇ ਹੋਰ ਸਾਰੇ ਸਰਦਾਰ ਪੰਥ ਖਾਲਸੇ ਦੀ ਬਹੀਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਇਮ ਖਾਲਸੇ ਨੇ ਬਹੀਰ ਛਪਾਇਓ, ਇਸ ਤਰ੍ਹਾਂ ਖਾਲਸੇ ਨੇ ਗਹਿਲਾਂ ਤੱਕ ਬਹੀਰ ਨੂੰ ਪਹੁੰਚਾਇਆ, ਭਾਵੇਂ ਬਹੁਤ ਨੁਕਸਾਨ ਹੋਇਆ, ਬਹੁਤ ਜ਼ਿਆਦਾ ਸਿੰਘ ਮਾਰੇ ਗਏ। ਜੋ ਬਚ ਰਹੇ ਸੋ ਅੱਗੇ ਲਗਾਇਓ, ਜਿਹੜੇ ਬਚੇ ਖੁਚੇ ਸਨ ਉਹਨਾਂ ਨੂੰ ਅੱਗੇ ਲੈ ਕੇ ਤੁਰੇ, ਪਰ ਫਿਰ ਵੀ 30,000 ਸਿੱਖ ਉਸ ਲੜਾਈ 'ਚ ਸ਼ਹੀਦ ਹੋਏ। 10,000 ਅਹਿਮਦ ਸ਼ਾਹ ਅਬਦਾਲੀ ਦਾ ਪਠਾਨ ਵੀ ਮਰਿਆ, 10,000 ਗੱਭਰੂ ਸਿੱਖ ਸ਼ਹੀਦ ਹੋਏ ਲੜਾਕੀ ਫੌਜ ਦੇ। ਜਿੰਨੇ ਕੁ ਲੜਾਕੇ ਸਿੰਘ ਸ਼ਹੀਦ ਹੋਏ ਉਨੇ ਕੁ ਅਬਦਾਲੀ ਦੇ ਬਿੰਦੇ ਵੀ ਉਹਨਾਂ ਨੇ ਮਾਰ ਦਿੱਤੇ, ਪਰ ਘਾਟਾ ਜੋ ਪਿਆ ਉਹ ਪਿਆ ਸਿੱਖਾਂ ਦਾ, ਪਰਿਵਾਰਾਂ ਦਾ, ਬੀਬੀਆਂ ਦਾ, ਬੱਚਿਆਂ ਦਾ, ਕਈਆਂ ਦੇ ਤਾਂ ਸਾਰੇ ਪਰਿਵਾਰ ਹੀ ਖਤਮ ਹੋ ਗਏ। ਜੇ ਕਿਸੇ ਮਾਂ ਦੇ 4 ਬੱਚੇ ਨਾਲ ਸਨ ਤਾਂ 4 ਹੀ ਮਾਰੇ ਗਏ, ਜੇ ਕਿਸੇ ਦਾ ਪਰਿਵਾਰ ਸੀ, ਸੱਸਾਂ ਨੂੰਹਾਂ ਧੀਆਂ ਭੈਣਾਂ ਸਭ ਮਾਰੀਆਂ ਗਈਆਂ, ਉਸ ਨੂੰ ਕਹਿੰਦੇ ਆ ਵੱਡਾ ਘੱਲੂਘਾਰਾ। ਗਹਿਲਾ ਪਿੰਡ ਤੱਕ ਕਿਵੇਂ ਪਹੁੰਚਿਆ?